ਹਾਂਜੀ, ਅੱਜ ਅਸੀਂ ਗੱਲ ਕਰਾਂਗੇ ਇਨਵਰਟਰ ਏਸੀ ਤੇ ਨਾਨ ਇਨਵਰਟਰ ਏਸੀ, ਜਿਹਨੂੰ ਆਪਾਂ ਫਿਕਸ ਸਪੀਡ ਏਸੀ ਕਹਿੰਦੇ ਆ। ਪਹਿਲਾਂ ਅਸੀਂ ਗੱਲ ਕਰਦੇ ਆ ਨਾਨ ਇਨਵਰਟਰ ਫਿਕਸ ਸਪੀਡ ਦੀ ਏਸੀ ਦੀ ਗੱਲ। ਜਿਹੜਾ ਫਿਕਸ ਸਪੀਡ ਏਸੀ ਹੁੰਦਾ ਉਹ ਸਿੰਪਲ ਸਿਸਟਮ ਤੇ ਕੰਮ ਕਰਦਾ ਆ, ਜਿੱਦਾਂ ਕਿ ਉਹਦਾ ਕੰਪਰੈਸ਼ਰ ਆ, ਜਦੋਂ ਆਪਾਂ ਜਿੰਨੇ ਤੇ 20 ਤੇ ਕੂਲਿੰਗ ਕਰਦਾ ਆ ਤਾਂ ਉਹ 20 ਤੋਂ ਬਾਅਦ ਆਪਣੇ ਆਪ ਉਹਦਾ ਕੰਪਰੈਸ਼ਰ ਕੱਟ ਮਾਰ ਜਾਂਦਾ। ਔਨ ਆਫ ਉਹਦਾ ਕੰਪਰੈਸ਼ਰ ਕੱਟ ਮਾਰਦਾ, ਔਨ ਆਫ ਹੁੰਦਾ ਆ। ਇਸ ਗੱਲ ਕਰਕੇ ਉਹ ਬਿਜਲੀ ਥੋੜੀ ਜਿਹੀ ਵੱਧ ਖਾਂਦਾ ਆ। ਤੇ ਦੂਜੇ ਪਾਸੇ ਗੱਲ ਕਰੀਏ ਇਨਵਰਟਰ ਏਸੀ ਦੀ, ਜਿਹੜਾ ਇਨਵਰਟਰ ਏਸੀ ਹੁੰਦਾ ਹੈ ਤਾਂ ਉਹਦਾ ਸਮਾਰਟ ਸਿਸਟਮ ਦੇ ਨਾਲ ਉਹਦਾ ਕੰਪਰੈਸ਼ਰ ਡਿਜ਼ਾਈਨ ਕੀਤਾ ਹੁੰਦਾ ਆ, ਤੇ ਉਹਦੇ ਜਿਹੜੇ ਬਿਜਲੀ ਦੀ ਖਪਤ ਥੋੜੀ ਘੱਟ ਕਰਦਾ ਆ। ਠੀਕ ਆ, ਤਾਂ ਇਸ ਕਰਕੇ ਹੁਣ ਤੁਸੀਂ ਚੋਇਸ, ਤੁਹਾਡੀ ਚੋਇਸ ਹੈ, ਤੁਸੀਂ ਕਿਹੜਾ ਏਸੀ ਇਸਤੇਮਾਲ ਕਰਦੇ ਹੋ, ਤੁਸੀਂ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਆ। ਤੇ ਜੇ ਤੁਹਾਡੀ ਖਪਤ ਯਾਨੀ ਕਿ 15 ਤੋਂ 20 ਘੰਟੇ ਆ, ਫਿਰ ਤੁਹਾਨੂੰ ਇਨਵਰਟਰ ਏਸੀ ਲਾਉਣਾ ਚਾਹੀਦਾ ਆ। ਤੇ ਜੇ ਤੁਹਾਡੀ ਖਪਤ ਮੰਨ ਲਓਗੇ 5-7 ਘੰਟੇ ਹੀ ਆ, ਫਿਰ ਤੁਹਾਨੂੰ ਨਾਨ ਇਨਵਰਟਰ ਏਸੀ ਪ੍ਰੈਫਰ ਕਰਨਾ ਚਾਹੀਦਾ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਘਰ ਕਿਹੜਾ ਏਸੀ ਲੱਗਾ ਹੈ, ਇਨਵਰਟਰ ਏਸੀ ਕਿ ਨਾਨ ਇਨਵਰਟਰ ਏਸੀ, ਜਿਹਨੂੰ ਫਿਕਸ ਸਪੀਡ ਏਸੀ ਕਹਿੰਦੇ ਆ। ਥੈਂਕ ਯੂ।